हाँ सत श्रीकाल फॉक्स पंजाबी देखने वाले हर एक स्रोतों जोड़ा है मेरी प्यार भरी सत श्रीकाल। तो अज जोड़ा आ उगे राजनेता हीरा सिंह गावड़िया साढ़े नाल मौजूद ने, उन्हां नाल गलबात करांगे ते जानांगे कि बचपन दे विच जोड़ा उन्हां दा बचपन कित्थे गुजरिया, किस तरह का बचपन सी और किदों जोड़ा आ राजनीति का शौक पिया। सो सब तो पहला उन्हां दा निघा स्वागत करते हैं। सब तो पहला स्वागत करते हैं जी फॉक्स पंजाबी जी। धन्यवाद सर। बचपन की गल करते हैं तो बचपन जिहड़ा तुहाडा कित्थे गुजरिया और बचपन च किस तरह दे सी तुसी, किस तरह की छवि रखते? बचपन दे विच ही मेरी राजनीति शुरू हो गई सी। 13 साल की उम्र सी जदों मैं पहली बार गिरफ्तार रहा। 4 महीने 17 दिन मैं जेल दे विच रहा, क्योंकि जदों मैं पढ़ता सी 10वीं पास की सी। तो उस वेले शौक सी लिखण दा, तो लिखते लिखते उस वेले दे मुख्यमंत्री प्रताप सिंह कैरों के खिलाफ़ लिखा, तो उदों सानू गिरफ़्तार कर लिया जथे दे विच। उदों ही पहली जेल कट्टी, तो उत्थों राजनीति शुरुआत हो जाती। पिछोकड़ की गल की जाए तो माता पिता की करते सन, और जो पहली घटना हुई रिस्पोंस? मेरे माता पिता, दादा जी मेरे ठेकेदार सीगे रेलवे दे, और कारोबारां दे साडे कोल गड्डियां सीगियां, बसां सीगियां और कारखाना सीगा। वो कारोबार बहुत वधिया सैट सी, गुरु दी कृपा सी। घर दे हालात किदां दे सी जदों तुसीं राजनीति दे विच गए? घर दे हालात ठीक सी, रोटी पानी वधिया चलदा सीगा, लेकिन राजनीति च मैं कल्ला सी, सारा परिवार नहीं सी, मैं कल्ला सी। वो भी अचनचेत गिरफ्तारी हुई, उस तों बाद शौक जप के। इस तों पहलां कोई परिवार दे विच जिहड़ा सी राजनीति च? नहीं नहीं, कोई नहीं राजनीति। जो पहला तुसी राजनीति च आए तो उस समय श्रोमणी अकाली दल जिहड़ा सी उदों होंद विच आ चुका सी इह पार्टी सर? श्रोमणी अकाली दल तो 100 साल पुरानी पार्टी जी। उस वेले तो जहदा मोहन सिंह तुट प्रधान होंदे सी श्रोमणी अकाली दल दे, तो वह अकाली दल तो बड़ी पुरानी पार्टी आ इंडिया की, छोटी जी पार्टी। स्टार्टिंग अकाली दल आ गई कि इस तो पहला कितने होर भी पार्टी? ना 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 ना, श्रोमणी अकाली दल वह भी जथा जाना सी उतों। अच्छा जी। जथा जाना सी, अहीं कमिश्री बोलती ते मैं सी, एक मेरे नाल मुंडा चमन लाल सी, अहीं दोनों कमिश्री बोलती। सानू पुलिस ने गिरफ़्तार कर लिया। वो मुड़ के सा बजुर्ग साडे कोल बैठ के कहन लगे भी तुसीं माफ़ी ना मंगिया जे हुण बचे हो, ये तुहाडा शादी नहीं होनी तुहाडे बड़ा, उन्होंने कहा। वो फिर अहीं माफ़ी ना मंगी सन, जेल च भेज दिता। वालों नहीं कहा गया कि तू कि कामों के पै गया है, क्योंकि राजनीति जो परिवार फकत मेरी माता आप आँदी रही। मैं बहुत बड़िया जेल कटिया, अमरजेंसी वर्गिया भी पुरानिया भी बहुत ज़्यादा जेल कटिया, 8 साल मैं जेल जी रहा। तो मेरी माता मैं आप सरोपा दे के तोर के आँदी रही है जेल जाने, और मुलाकात भी वो करती रही है। तो इस करके मैं घबराया नहीं कभी, मैं 7 साल दिन नज़रबंदियाँ कटिया श्रोमणी अकाली दल। कि औखा होंगे है जी? औखा होंगे नहीं, शौक ने किया काम ਔਖਿਆਈ ਕਾਹਦੀ ਹੁੰਦੀ? ਜੇ ਸ਼ੌਂਕ ਹੋਵੇ ਫਿਰ ਔਖਿਆਈ ਨਹੀਂ ਹੁੰਦੀ। ਇਸ ਕਰਕੇ ਉਦੋਂ ਬਹੁਤ ਲੰਮਾ ਸਮਾਂ ਸੰਘਰਸ਼ ਰਿਹਾ। ਅੱਜ ਮੈਨੂੰ 60 ਸਾਲ ਹੋ ਗਏ ਪਾਰਟੀ 'ਚ ਕੰਮ ਕਰਦੇ ਹਾਂ। 60 ਸਾਲ ਬਹੁਤ ਵੱਡੀ, ਆਹੋ ਅੱਧੀ ਸਦੀ ਤੋਂ ਉੱਪਰ ਚਲਾ ਗਿਆ ਕੰਮ, ਅਤੇ ਮੈਂ ਪਾਰਟੀ ਦੀ ਸੇਵਾ ਕਰਦਾ ਆ ਰਿਹਾ। ਪਾਰਟੀ ਨੇ ਬੜਾ ਮਾਣ ਸਨਮਾਨ ਮੈਨੂੰ ਦਿੱਤਾ। ਮੈਂ ਸਭ ਤੋਂ ਛੋਟੀ ਉਮਰ ਦੇ ਵਿੱਚ ਮੇਰੇ ਖਿਆਲ 'ਚ ਮੈਂ ਚੰਡੀਗੜ੍ਹ ਮੰਤਰੀ ਦੇ ਨਾਲ ਹੁੰਦਾ ਸੀਗਾ, ਤੁਸੀਂ 67-68 ਦੀ ਗੱਲ ਲੈ ਲਓ, 69 ਦੀ। ਉਦੋਂ ਮੈਂ ਚੰਡੀਗੜ੍ਹ ਹੁੰਦਾ ਸੀਗਾ ਮੰਤਰੀ ਦੇ ਨਾਲ। ਮੰਨਦੇ ਹੋ ਕਿ ਲਗਾਤਾਰ ਜਿਹੜਾ ਆ ਭਾਰਤ ਦੇ ਵਿੱਚ ਜਿਹੜਾ ਇੰਨਾ ਸਮਾਂ ਜਿਹੜਾ ਆ ਆਜ਼ਾਦੀ ਨੂੰ ਹੋ ਗਿਆ, ਪਰ ਅੱਜ ਵੀ ਜਿਹੜੀਆਂ ਬੇਸਿਕ ਚੀਜ਼ਾਂ ਜਿਹੜੀਆਂ ਨੇ ਉਹ ਤੋਂ ਵਾਂਝੇ ਨੇ, ਅਤੇ ਨੌਜਵਾਨ ਨਿਰਾਸ਼ ਹੋ ਕੇ ਲਗਾਤਾਰ ਮਾਈਗ੍ਰੇਟ ਹੋ ਰਹੇ ਨੇ ਵਿਦੇਸ਼ਾਂ ਵੱਲ? ਦੇਖੋ ਜੀ, ਪੋਲਿਸੀ ਜਿਹੜੀ ਆ ਨਾ, ਸਰਕਾਰਾਂ ਪੋਲਿਸੀਆਂ ਬਣਾਉਣ ਵੇਲੇ ਕਿਤੇ ਨਾ ਕਿਤੇ ਕਤਾਈ ਹੋ ਜਾਂਦੀ ਹੈ ਜੀ। ਆਪਣੇ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹਨਾਂ ਦੇ ਹਿੱਤ ਲਈ ਹੋਣੀਆਂ ਚਾਹੀਦੀਆਂ। ਸੈਂਟਰ ਸਰਕਾਰ ਨੇ ਸਾਡੇ ਵੱਡੇ ਵੱਡੇ ਘਰਾਣੇ ਹੁੰਦੇ, ਉਹਨਾਂ ਇਹ ਨਹੀਂ ਸੋਚਿਆ ਵੀ ਬੱਚੇ ਕਿੱਥੇ ਜਾਣਗੇ। ਇਹ ਤਾਂ ਚਾਹੀਦਾ ਸੀਗਾ ਕਿ ਵੱਧ ਤੋਂ ਵੱਧ ਅੰਡਰਸਟੈਂਡਿੰਗ ਦਿੱਤੀ ਜਾਵੇ, ਇਹੋ ਜਿਹਾ ਸੰਸਥਾ ਜਾਣ, ਬੱਚੇ ਜਿਹੜੇ ਆ ਕੰਮ ਆਪੋ ਆਪਣੇ ਕੰਮ ਸ਼ੁਰੂ ਕਰਨ। ਜੇ ਸਾਡਾ ਦਿਮਾਗ ਕਨੇਡਾ ਵਰਤ ਸਕਦਾ, ਜੇ ਸਾਡਾ ਦਿਲ ਅਤੇ ਦਿਮਾਗ ਅਮੈਰੀਕਾ ਵਰਤ ਸਕਦਾ ਜਾਂ ਹੋਰ ਆਸਟ੍ਰੇਲੀਆ ਵਰਤ ਸਕਦਾ, ਕੀ ਗੱਲ ਸਾਡਾ ਇੱਥੇ ਨਹੀਂ ਉਹ ਦਿਮਾਗ ਚੱਲ ਸਕਦਾ? ਇਸ ਕਰਕੇ ਬਹੁਤ ਬੇਇਨਸਾਫੀ ਆ ਦੇਸ਼ ਵਾਸੀਆਂ ਨਾਲ,
देश की आजादी ਧੀਰੇ ਆਦਮ ਸਰਦਾਰ ਭਗਤ ਸਿੰਘ ਰਾਜਗੁਰੂ ਸੁਖਦੇਵ ਲਾਲਾ ਲਾਜਪਤ ਰਾਏ ਮਦਨ ਲਾਲ ਢੀਂਗਰਾ ਕਰਤਾਰ ਸਿੰਘ ਸਰਾਭਾ ਊਧਮ ਸਿੰਘ ਸੁਨਾਮ ਲਾਲਾ ਲਾਜਪਤ ਇਹਨਾਂ ਨੇ ਦੇਸ਼ ਦੀ ਆਜ਼ਾਦੀ ਦਾ ਇਸ ਕਰਕੇ ਲੈ ਕੇ ਦਿੱਤੀ ਸੀ ਕਿ ਆਉਣ ਵਾਲੀਆਂ ਪੀੜ੍ਹੀਆਂ ਉਹ ਆਜ਼ਾਦੀ ਦਾ ਨਿੱਘ ਮਾਣ ਸਕਣ ਪਰ ਨਿੱਘ ਕੋਈ ਹੋਰ ਹੀ ਮਾਣ ਰਿਹਾ ਸਰ ਤੁਸੀਂ ਕੈਬਨਿਟ ਮੰਤਰੀ ਵੀ ਰਹੇ ਹੋ ਕਿੰਨੀਆਂ ਕੁ ਮੁਸ਼ਕਲਾਂ ਜਿਹੜੀਆਂ ਨੇ ਤੁਸੀਂ ਵੇਖਦੇ ਲੋਕਾਂ ਨੂੰ ਮੁੱਖ ਲੈ ਕੇ ਆਉਂਦੇ ਦੇਖੋ ਜੀ ਜਿਹੜੇ ਮੇਰੇ ਕੋਲ ਮਹਿਕਮੇ ਰਹੇ ਚਾਰ ਪੰਜ ਮੈਂ ਉਹਦੇ ਵਿੱਚ ਬੜਾ ਤਰੀਕੀ ਨਾਲ ਵੇਖ ਕੇ ਮੈਂ ਕੰਮ ਕੀਤਾ ਔਰ ਬਕਾਇਦਾ ਤੌਰ 'ਤੇ ਜੇ ਜੇਲ੍ਹਾਂ ਦਾ ਡਿਪਾਰਟਮੈਂਟ ਸੀ ਮੈਨੂੰ ਪਤਾ ਮੈਂ ਖੁਦ ਜੇਲ੍ਹਾਂ 'ਚ ਰਿਹਾ ਮੈਨੂੰ ਜੇਲ੍ਹਾਂ ਬਾਰੇ ਪੂਰੀ ਜਾਣਕਾਰੀ ਸੀਗੀ ਮੈਂ ਉਹਦੇ 'ਚ ਡਟ ਕੇ ਕੰਮ ਕੀਤਾ ਨਵੀਆਂ 6 ਜੇਲ੍ਹਾਂ ਬਣਾਈਆਂ ਉਹਦੇ ਸਾਰੀਆਂ ਸਹੂਲਤਾਂ ਦਿੱਤੀਆਂ ਔਰ ਇਸ ਤਰ੍ਹਾਂ ਮੇਰੇ ਕੋਲ ਟੂਰਿਜ਼ਮ ਦਾ ਸੀਗਾ ਬਹੁਤ ਕੰਮ ਕਰਨਾ ਮੈਂ ਕੀਤਾ ਟੂਰਿਜ਼ਮ ਦਾ ਪੰਜਾਬ 'ਚ ਟੂਰਿਜ਼ਮ ਨੂੰ ਲਿਆਉਣ ਲਈ ਫਿਰ ਕਲਚਰ ਫੇਅਰ ਦਾ ਇਹ ਜਿਵੇਂ ਯਾਦਗਾਰਾਂ ਬਣੀਆਂ ਨੇ ਵਿਰਾਸਤੇ ਖਾਲਸਾ ਚੱਪੜਚਿੜੀ ਕੱਲੂ ਵੱਡੇ ਘੱਲੂਘਾਰਾ ਛੋਟਾ ਘੱਲੂਘਾਰਾ ਵਿਰਾਸਤੀ ਸਟਰੀਟ ਬਣੀ ਫਿਰ ਇੱਥੇ ਬਣੀ ਦਰਬਾਰ ਸਾਹਿਬ ਦਾ ਸੁੰਦਰੀਕਰਨ ਦੁਰਗਾਣਾ ਮੰਦਰ ਦਾ ਭਗਵਾਨ ਵਾਲਮੀਕਿ ਜੀ ਦਾ ਭਗਵਾਨ ਗੁਰੂ ਰਵਿਦਾਸ ਜੀ ਮਹਾਰਾਜ ਦਾ ਉਹ ਸਾਰੇ ਜਿਹੜੇ ਸੀਗੇ ਸਥਾਨ ਉਹ ਸਾਡੇ ਮੇਰੀ ਰੇਖ 'ਤੇ ਥੱਲੇ ਬਣੇ ਆ ਕਿਉਂਕਿ ਤੁਸੀਂ ਮੰਨਦੇ ਹੋ ਕਿ ਅਸੀਂ ਜਿਹੜੀਆਂ ਹੈ ਕਾਫੀ ਪੈਸਾ ਲਾ ਕੇ ਜਿਹੜੀਆਂ ਚੀਜ਼ਾਂ ਡਿਵੈਲਪ ਕਰਦੇ ਹਾਂ ਬਾਅਦ ਵਿੱਚ ਜਿਹੜੀਆਂ ਦੂਸਰੀਆਂ ਸਰਕਾਰਾਂ ਆਉਂਦੀਆਂ ਇਗਨੋਰ ਕਰ ਦਿੰਦੀਆਂ ਨੇ ਅਤੇ ਉਹ ਪੈਸੇ ਦੀ ਕਾਫੀ ਵੱਡੀ ਬਰਬਾਦੀ ਵੀ ਹੋ ਜਾਂਦੀ ਹੈ ਉਹਦੇ ਨਾਲ ਪੈਸੇ ਦੀ ਬਰਬਾਦੀ ਆਉਣ ਵਾਲੀਆਂ ਦੱਸੋਗੇ ਇਹ ਜਿਉਂਦਾ ਜਾਗਦਾ ਇਤਿਹਾਸ ਆ ਚੰਗੇ ਜਾਤੀ ਦਾ ਬਣਿਆ ਹੁਣ ਕਰਤਾਰਪੁਰ ਜਲੰਧਰ ਦੇ ਨਾਲ ਹੁਣ ਲੋਕ ਜਾਂਦੇ ਵੇਹਦੇ ਆ ਬਜ਼ੁਰਗ ਇੰਨਾ ਬੱਚੇ ਵੇਹਦੇ ਆ ਉਹ ਕਹਿੰਦੇ ਜੀ ਮੇਨਟੇਨ ਤਾਂ ਉਹਨਾਂ ਦੀ ਡਿਊਟੀ ਜਿਹੜੀ ਮਗਰ ਸਰਕਾਰ ਆ ਜਾਂਦੀ ਹੈ ਉਹਦੀ ਡਿਊਟੀ ਦਾ ਫਰਜ਼ ਬਣਦਾ ਤਾਂ ਧਰਮ ਵੀ ਬਣਦਾ ਅਤੇ ਇਹੋ ਜਿਹੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖਣਾ ਪਰ ਮੱਦੇਨਜ਼ਰ ਚੀਜ਼ ਬਣਾਉਂਦੇ ਹੋ ਉਹ ਚੀਜ਼ ਜਿਹੜੀ ਬਾਹਰ ਦੀ ਸਰਕਾਰ ਵੱਲੋਂ ਇਹ ਸਵਾਲ ਦਾ ਜਵਾਬ ਉਹਨਾਂ ਨੂੰ ਪੁੱਛਣਾ ਚਾਹੀਦਾ ਇਹ ਕਿਉਂ ਕਰਦੇ ਜੇ ਯਾਦਗਾਰ ਕਿਸੇ ਇੱਕ ਬੰਦੇ ਦੀ ਨਹੀਂ ਯਾਦਗਾਰ ਤਾਂ ਸਮੁੱਚੀ ਕੌਮ ਦੀ ਹੁੰਦੀ ਆ ਪੰਜਾਬ ਦੀ ਹੁੰਦੀ ਆ ਪੰਜਾਬੀਅਤ ਦੀ ਹੁੰਦੀ ਆ ਇੱਕ ਦੀ ਥੋੜ੍ਹੀ ਆ ਵੀ ਉਹਨੂੰ ਇਗਨੋਰ ਕਰ ਦਿਓ ਜੋ ਤੱਕ ਦੇ ਤਾਂ ਨਹੀਂ ਬੈਬੀ ਇਹ ਪ੍ਰਕਾਸ਼ ਸਿੰਘ ਬਾਦਲ ਦਾ ਬੋਤਲ ਆਇਆ ਅਤੇ ਜਾਏਗਾ ਉਸ ਤੋਂ ਉਹਨਾਂ ਦੇ ਬਜ਼ੁਰਗਾਂ ਦੇ ਬੋਤਲ ਆ ਅਤੇ ਉਹਨੂੰ ਇਗਨੋਰ ਕਰ ਦਿਓ ਇਹ ਤਾਂ ਸਾਰਿਆਂ ਦੇ ਬਜ਼ੁਰਗ ਸ਼ਹੀਦ ਆਦਮ ਸਿੰਘ ਸਾਰਿਆਂ ਦਾ ਨਹੀਂ ਰਾਜਗੁਰੂ ਸੁਖਦੇਵ ਸਾਰਿਆਂ ਦਾ ਨਹੀਂ ਅਤੇ ਜੋ ਸਾਰਿਆਂ ਦੇ ਸੀ ਤਾਂ ਇਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਜਿਹੜਾ ਸਾਰਿਆਂ ਦੇ ਸੀ ਸਭ ਨੂੰ ਧਿਆਨ ਰੱਖਣਾ ਚਾਹੀਦਾ ਆ ਸਰ ਤੁਸੀਂ ਜਿਹੜਾ ਆ ਕਿਸ ਤਰ੍ਹਾਂ ਵੇਖਦੇ ਹੋ ਕਿ ਪੰਜਾਬ ਨੂੰ ਜਿਹੜਾ ਹੋਰ ਖੂਬਸੂਰਤ ਕਿਸ ਤਰੀਕੇ ਨਾਲ ਕੀਤਾ ਜਾ ਸਕਦਾ ਕਿਉਂਕਿ ਲਗਾਤਾਰ ਪੰਜਾਬ ਦਾ ਪਾਣੀ ਜਿਹੜਾ ਆ ਥੱਲੇ ਜਾ ਰਿਹਾ ਆ ਲਗਾਤਾਰ ਜਿਹੜਾ ਆ ਰੇਤ ਮਾਈਨਿੰਗ ਹੋ ਰਹੀ ਹੈ ਅਲੱਗ ਅਲੱਗ ਘਪਲੇ ਜਿਹੜੇ ਨੇ ਦੇਖਣ ਨੂੰ ਮਿਲਦੇ ਨੇ ਅਤੇ ਨੌਜਵਾਨ ਕਾਫੀ ਨਿਰਾਸ਼ ਆ ਕਿਸ ਤਰ੍ਹਾਂ ਜਿਹੜਾ ਆ ਇੱਕ ਵਾਰ ਫਿਰ ਜਿਹੜਾ ਆ ਮੁੜ ਰਾਹਾਂ ਦੇ ਉੱਤੇ ਜਿਹੜਾ ਆ ਪੰਜਾਬ ਦੇ ਖੂਬਸੂਰਤੀ ਨੂੰ ਜਿਹੜਾ ਆ ਪਾਇਆ ਜਾ ਸਕਦਾ ਦੇਖੋ ਜੀ ਮੇਰੇ ਖਿਆਲ 'ਚ ਤਾਂ ਇਹਨਾਂ ਨੇ ਸਾਰੇ MLA ਜਿੰਨੇ ਆ ਇਹਨਾਂ ਦੇ ਕਾਂਗਰਸ ਦੇ ਜਿੰਨੇ ਮੰਤਰੀ ਇਸ ਕੰਮ 'ਤੇ ਲੱਗ ਗਏ ਉਹਨਾਂ ਨੇ ਕਿਹਾ ਵੀ ਇਹ ਮਹੀਨਾ ਤਾਂ 1.5 ਰਹਿ ਗਿਆ ਲੁੱਟ ਲਓ ਜਿੰਨਾ ਲੁੱਟਿਆ ਜਾਂਦਾ ਜਿੱਥੋਂ ਮਿਹਨਤ ਕਰਵਾਈ ਜਾਂਦੀ ਆ ਜਿੱਥੋਂ ਪਲਾਟਾਂ ਦੇ ਕਬਜ਼ੇ ਕੀਤੇ ਜਾਂਦੇ ਕੋਈ ਵੀ ਕੰਮ ਆ ਉਹ ਕਹਿੰਦੇ ਲੁੱਟ ਲਓ ਮੁੜ ਕੇ ਟਾਈਮ ਸਮਾਂ ਆਉਣਾ ਹੀ ਨਹੀਂ ਹੁਣ ਇਹਦਾ ਜਵਾਬ ਅਸੀਂ ਕੀ ਦੇ ਸਕਦੇ ਪਰ ਜੇ ਤੁਹਾਡੀ ਸਰਕਾਰ ਆਉਂਦੀ ਤਾਂ ਕੜੀ ਕਾਰਵਾਈ ਕਰੋਗੇ ਬਿਲਕੁਲ ਕਰਾਂਗੇ ਕਮਿਸ਼ਨ ਬਣਾਵਾਂਗੇ ਜਿਹੜੀਆਂ ਇਹਨਾਂ ਜਾਤੀਆਂ ਕੀਤੀਆਂ ਜਿਹੜੇ ਪਰਚੇ ਦਰਜ ਕੀਤੇ ਜਿਹੜੀ ਮਿਹਨਤ ਕੀਤੀ ਆ ਜੋ ਵੀ ਕੋਈ ਕੀਤਾ ਉਹਦੀਆਂ ਇਨਕੁਆਇਰੀ ਕਰਾਵਾਂਗੇ ਜਿਹੜੇ ਦੋਸ਼ੀ ਹੋਣਗੇ ਉਹਨੂੰ ਸਜ਼ਾ ਦਿਆਂ 2022 ਲਈ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਤਿਆਰੀਆਂ ਸਾਡੀਆਂ ਕਲੀਅਰ ਆ ਇਹ ਇੱਕ ਦਿਨ ਦੀ ਤਿਆਰੀ ਥੋੜ੍ਹੀ ਹੁੰਦੀ ਆ ਸਾਡੀ ਵੀ ਇਲੈਕਸ਼ਨ ਆ ਗਈ ਤਿਆਰੀ ਸਾਡੀ ਤਾਂ ਲਗਾਤਾਰ ਤਿਆਰੀ ਰਹਿੰਦੀ ਆ ਪਹਿਲੀ ਇਲੈਕਸ਼ਨ ਆਏ ਇਲੈਕਸ਼ਨ ਖਤਮ ਹੋ ਜੂ ਅਗਲੀ ਤਿਆਰੀ ਥੋੜ੍ਹੀ ਖਤਮ ਹੋ ਜਾਣੀ ਸਾਡੀ ਤਾਂ ਤਿਆਰੀ ਪਾਰਟੀ ਆ ਪੁਰਾਣੀ ਪਾਰਟੀ ਆ ਇਹਦੀ ਤਿਆਰੀ ਤਾਂ ਹਰ ਵੇਲੇ ਜਾ ਰਹੀ ਹੈ ਲਾਸਟ ਸਵਾਲ ਇਹ ਕਿ ਇੱਕ ਰਾਜਨੇਤਾ ਵਾਸਤੇ ਜਿਹੜਾ ਆ ਜੀਵਨ ਕਿਸ ਤਰ੍ਹਾਂ ਦਾ ਰਹਿੰਦਾ ਕਿਉਂਕਿ ਜ਼ਿਆਦਾਤਰ ਜਿਹੜਾ ਆ ਪਰਿਵਾਰ ਤੋਂ ਬਾਹਰ ਰਹਿ ਕੇ ਕੰਮ ਕਰਨਾ ਪੈਂਦਾ ਅਤੇ ਕਿਸ ਤਰ੍ਹਾਂ ਦਾ ਜਿਹੜਾ ਆ ਉਹਦਾ ਲਾਈਫ ਜਿਹੜੀ ਹੈ ਕਿੱਦਾਂ ਕੱਟਦੀ ਹੈ ਦੇਖੋ ਜੀ ਰਾਜਨੀਤੀ ਦੇ 3 ਪਹਿਲੂ ਨੇ ਰਾਜਨੀਤੀ ਉਹ ਠੀਕ ਆ ਜਿਹੜੀ ਜਿਹਦੀ ਰਣਨੀਤੀ ਆ ਰਣਨੀਤੀ ਉਹ ਠੀਕ ਆ ਜਿਹ 'ਚ ਨੇਕ ਨੀਤੀ ਆ ਜੇ ਰਣਨੀਤੀ ਅਤੇ ਨੇਕ ਨੀਤੀ ਆ ਜਾਵੇ ਤਾਂ ਫਿਰ ਪਰਿਵਾਰ ਨਾਲੋਂ ਨਾ ਸਮਾਜ ਨੂੰ ਪਹਿਲ ਦਿੱਤੀ ਜਾਂਦੀ ਹੈ ਆਪਦੇ ਕਾਰੋਬਾਰ ਨਾਲੋਂ ਵੀ ਸਮਾਜ ਨੂੰ ਪਹਿਲ ਦਿੱਤੀ ਜਾਂਦੀ ਹੈ ਸਾਨੂੰ ਲੋਕ ਚੁਣਦੇ ਨੇ ਸੇਵਾ ਵਾਸਤੇ ਸਾਨੂੰ ਲੋਕ ਚੁਣਦੇ ਨੇ ਸਮਾਜ ਵਾਸਤੇ ਸਮਾਜ ਦੀ ਰੱਖਿਆ ਕਰਨੀ ਸਮਾਜ ਨੂੰ ਅੱਗੇ ਲੈ ਕੇ ਜਾਣਾ ਸਮਾਜ ਦੇ ਬੁਰਾਈਆਂ ਨੂੰ ਦੂਰ ਕਰਨਾ ਅਤੇ ਜਿਵੇਂ ਇਹ ਕਰਦੇ ਵਿਚਾਰੇ ਜਿਹੜੇ ਸਾਡੇ MLA ਨੇ ਬੈਂਸ ਸਾਹਿਬ ਤੋ ਇਹ ਤਾਂ ਬੁਰਾਈਆਂ ਵਧਾਉਂਦੇ ਆ ਨਾ ਤੋ ਇਸ ਕਰਕੇ ਇਹ ਸਮਾਜ ਨੂੰ ਤਾਂ MLA ਦੀ ਲੋੜ ਹੁੰਦੀ ਆ ਅਤੇ ਉਹ MLA ਉਹ ਚਾਹੀਦੇ ਆ ਜਿਹੜੇ ਘਰੋਂ ਖਾ ਕੇ ਜਾਣ ਘਰ ਆ ਕੇ ਖਾਣ
नहीं बिल्कुल गल ठीक है तुहाडी, पर घर दे भी कई बार नाराज ही हो जाते हो कि सारा लाइफ जी है राजनीति च कटती है, टाइम घट देंगे वो परिवार को, अजिहा भी कोई मामले आते हो गए सामने की नहीं? कोई नहीं मामले आते, ये उन्होंने मामले आते हो जो लुट खो करते जाने लुट के लिया, भी अज लिया ही नहीं इस करके लड़ाई पै गई, अभी तक क्यों जाना ही कुछ नहीं करे, तनखा भी मैं बाहर वंट के आता रहा अपनी सारी मंत्री होंगे। राजनेता तो दोष लग जाते हैं चाहे किसी भी पार्टी का हो, कि टफ हों एज ए राजनेता काम करना, क्योंकि काफ़ी लंबा समा रात में भी शायद काम करना पैंता, तो कि टफ होगा? नहीं ये टफ ना समझा जाए, इनू सेवा समझा जाए, जिनी वो आदित की जा सकती है, जो अं ये महसूस कर लगे बड़ा टफ काम आखा काम ये काम आ, फिर सानू कहड़ा हकीम ने दसा इलेक्शन जरूर लड़ो, आराम ना घर बैठो, तो जो तुम इलेक्शन लड़नी है तो लोगों की सेवा सेवा ही आओ ना, चाहे तुम 2 बजे रात दे चाहे 1 बजे चाहे तुम दिन सौ चाहे रात सौ ना सौ, ये तो फिर सेवा च लगो ना, फिर तो लोगों की सेवा काम करो। सो ये सर हीरा सिंह गावड़िया जो कहना है कि राजनीति एक शुद्ध सेवा है, अगर थोड़े अंदर सेवा की भावना आ तो हसते हसते रात के 2 बजे तक भी जोड़ा आम कर सकते हो, तुम वेख रहे हो।